ਕੈਨੇਡਾ ਜਾਣ ਦੇ ਲਈ ਇੱਕ ਸਟੂਡੈਂਟ ਏਅਰਪੋਰਟ ਪਹੁੰਚਿਆ ਔਰ ਏਅਰਪੋਰਟ ਤੋਂ ਉਹਨੂੰ ਵਾਪਸ ਕਰ ਦਿੱਤਾ ਗਿਆ। ਹੁਣ ਜਿੱਦਾਂ ਗੱਲ ਰਹੀ ਕਿ ਇਕੱਲੇ ਸਟੂਡੈਂਟਸ ਨਹੀਂ, ਪਿਛਲੇ ਸਮੇਂ ਵਿੱਚ ਈਵਨ US ਨੂੰ ਬਹੁਤ ਸਾਰੇ ਸਟੂਡੈਂਟ ਗਏ ਸੀਗੇ, ਉੱਥੋਂ ਵਾਪਸ ਆਉਂਦੇ ਰਹੇ ਨੇ ਔਰ ਬਹੁਤ ਸਾਰੇ ਟੂਰਿਸਟ ਕਈ ਕੰਟਰੀਜ਼ ਜਾਂਦੇ ਨੇ। ਉਹ ਅੱਜ ਕੱਲ੍ਹ ਕੀ ਹੋ ਰਿਹਾ ਕਿ ਬਹੁਤ ਸਾਰੇ ਸਟੂਡੈਂਟਸ ਨੂੰ ਅਜਿਹੇ ਇਲਾਕਿਆਂ 'ਚ, ਪਹਾੜੀ ਇਲਾਕਿਆਂ 'ਚ ਖਾਸ ਕਰਕੇ ਭੇਜ ਦਿੱਤਾ ਜਾਂਦਾ ਜਿੱਥੇ ਦਾਖਲਾ ਤਾਂ ਬਹੁਤ ਆਸਾਨੀ ਨਾਲ ਮਿਲ ਜਾਂਦਾ, ਪੈਸੇ ਵੀ ਘੱਟ ਲੱਗਦੇ ਨੇ, ਪਰ ਉੱਥੇ ਕੰਮ ਕਾਰ ਕੋਈ ਨਹੀਂ ਮਿਲਦਾ। ਤੁਸੀਂ ਅਫਗਾਨਿਸਤਾਨ ਦੀ ਗੱਲ ਕਰੋਗੇ, ਕੈਨੇਡਾ ਦੀ ਨਹੀਂ, ਮੈਂ ਕੈਨੇਡਾ ਦੀ ਗੱਲ ਕਰ ਰਹੀ ਹਾਂ। ਇਸ ਟਾਈਮ ਕੀ ਆ, ਇਸ ਟਾਈਮ ਥੋੜ੍ਹਾ ਜਿਹਾ ਮਾਹੌਲ ਉਹ ਹੈ ਕਿ ਸਟੂਡੈਂਟਸ ਜ਼ਰੂਰਤ ਤੋਂ ਜ਼ਿਆਦਾ ਜਾ ਰਹੇ ਨੇ। IDP ਦਾ ਵਿਰੋਧ ਲਗਾਤਾਰ ਹੋ ਰਿਹਾ। ਜਸਟ ਗੋ ਐਂਡ ਗੂਗਲ ਐਂਡ ਸਰਚ ਕੰਪਲੇਂਟਸ ਅਗੇਂਸਟ IDP ਔਰ ਲਾਈਕ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ।